ਮੈਨੂੰ ਐਕਚੁਅਲੀ ਬਚਪਨ ਤੋਂ ਹੀ ਫਿਮੋਸਿਸ ਦੀ ਪ੍ਰੋਬਲਮ ਸੀ ਅਤੇ ਜਿਹਦੇ ਕਰਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਮੈਨੂੰ ਯੂਰਿਨ ਕਰਨ ਵਿੱਚ ਕਾਫੀ ਜ਼ਿਆਦਾ ਦਿੱਕਤ ਹੋ ਰਹੀ ਸੀ। ਫਿਰ ਮੈਂ ਮਤਲਬ ਆਪਣੀ ਫੈਮਿਲੀ ਨਾਲ ਥੋੜ੍ਹਾ ਡਿਸਕਸ ਕਰਕੇ ਫਿਰ ਮੈਂ ਡਾਕਟਰ ਸਾਹਿਬ ਕੋਲ ਆ ਗਿਆ ਅਤੇ ਮੇਰਾ ਇਹਨਾਂ ਨੇ ਫਿਰ ਸਰਕਮਸੀਜ਼ਨ ਕੀਤਾ ਅਤੇ ਜਿਹਦੇ ਬਾਅਦ ਮੈਨੂੰ ਬਹੁਤ ਰਿਲੀਫ ਮਿਲਿਆ ਔਰ ਉਸੇ ਦਿਨ ਹੀ ਛੁੱਟੀ ਦਿੱਤੀ ਉਹਨਾਂ ਨੇ ਮੈਨੂੰ। ਹਾਂਜੀ, ਮੈਂ ਸਰ ਚੰਡੀਗੜ੍ਹ ਤੋਂ ਬਿਲੋਂਗ ਕਰਦਾ ਅਤੇ ਮੈਂ ਸੋਸ਼ਲ ਮੀਡੀਆ ਤੋਂ ਦੇਖਿਆ ਕਿ ਡਾਕਟਰ ਜਸਮੀਤ ਸਿੰਘ ਆਹਲੂਵਾਲੀਆ ਜੀ ਇਹਨਾਂ ਨੇ ਯੂਟਿਊਬ 'ਤੇ ਇਹਨਾਂ ਦੇ ਮੈਂ ਰਿਵਿਊ ਦੇਖੇ, ਮੈਂ ਤਾਂ ਫਿਰ ਸਟਾਰ ਹੋਸਪਿਟਲ 'ਚ ਆ ਗਿਆ। ਮੈਨੂੰ ਐਕਚੁਅਲੀ ਬਚਪਨ ਤੋਂ ਹੀ ਫਿਮੋਸਿਸ ਦੀ ਪ੍ਰੋਬਲਮ ਸੀ ਅਤੇ ਜਿਹਦੇ ਕਰਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਮੈਨੂੰ ਯੂਰਿਨ ਕਰਨ ਵਿੱਚ ਕਾਫੀ ਜ਼ਿਆਦਾ ਦਿੱਕਤ ਹੋ ਰਹੀ ਸੀ ਅਤੇ ਡਾਕਟਰ ਸਾਹਿਬ ਨੇ ਮੈਨੂੰ ਸੁਜੈਸ਼ਨ ਦਿੱਤੀ ਵੀ ZSR ਕਰਾ ਲਓ, ਇਹ ਨਵੀਂ ਤਕਨੀਕ ਆਈ ਹੈ ਔਰ ਇਹਦੇ ਨਾਲ ਬਲੀਡਿੰਗ ਵੀ ਨਹੀਂ ਹੁੰਦੀ ਨਾ ਹੀ ਸਟਿਚਸ ਲੱਗਦੇ ਆ ਔਰ ਮਤਲਬ ਕਾਫੀ ਕੰਫਰਟੇਬਲ ਔਰ 2 ਘੰਟੇ 'ਚ ਛੁੱਟੀ ਦੇ ਦੇਵਾਂਗੇ ਤੁਹਾਨੂੰ। ਫਿਰ ਮੈਂ ਮਤਲਬ ਆਪਣੀ ਫੈਮਿਲੀ ਨਾਲ ਥੋੜ੍ਹਾ ਡਿਸਕਸ ਕਰਕੇ ਫਿਰ ਮੈਂ ਡਾਕਟਰ ਸਾਹਿਬ ਕੋਲ ਆ ਗਿਆ ਅਤੇ ਮੇਰਾ ਇਹਨਾਂ ਨੇ ਫਿਰ ਸਰਕਮਸੀਜ਼ਨ ਕੀਤਾ ਅਤੇ ਜਿਹਦੇ ਬਾਅਦ ਮੈਨੂੰ ਬਹੁਤ ਰਿਲੀਫ ਮਿਲਿਆ ਔਰ ਉਸੇ ਦਿਨ ਹੀ ਛੁੱਟੀ ਦਿੱਤੀ ਉਹਨਾਂ ਨੇ ਮੈਨੂੰ। ਅਤੇ ਮੈਂ ਹੀ ਸੁਜੈਸ਼ਨ ਦੇਵਾਂਗਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਇਸ ਤਰ੍ਹਾਂ ਦੀ ਤਾਂ ਉਹ ਡਾਕਟਰ ਸਾਹਿਬ ਨੂੰ ਆ ਕੇ ਮਿਲ ਸਕਦੇ ਨੇ ਔਰ ਇਹਨਾਂ ਦਾ ਟ੍ਰੀਟਮੈਂਟ ਬਹੁਤ ਹੀ ਅੱਛਾ, ਸਟਾਫ ਵੀ ਕਾਫੀ ਅੱਛਾ ਇਹਨਾਂ ਦਾ।